जी अस्सलाम वालेकुम जी, मैं हाँ थोड़ा अपना होस्ट बाबा जी शाहिद शबीर। तुम देख रहे हो शाहिद शबीर ऑफिशियल। इन्हों अस्थाना बारे पहले भी काफ़ी मेरी डिटेल्स मौजूद ने मेरे पेजिस से, सेव हिस्टोरिकल प्लेसिस ऑफ पाकिस्तान या सेव गुरुद्वारा एंड टेंपल्स ऑफ पाकिस्तान से। लेकिन अज इतने आके लाइव करने का जो मकसद है वो ऐसी कि संगतान जी है ईयर बाय ईयर कोई न्यू जी चेंजिज ने गुरुद्वारा साहिब दियाँ उत्थे ही ने तो उन्हों बारे जानकारी देनी होंगी। नाल दी नाल मेरे कोल पहुंचे हुए हैं भाई निशान सिंह ऑस्ट्रेलिया मेलबर्न तो, असी तुहाडे सामने रूबरू करांगे गुरुद्वारा साहिब की हिस्ट्री। गुरुद्वारा साहिब पट्टी साहिब यानी कि गुरुद्वारा श्री पहली पातशाही पट्टी साहिब जिथे बाबा गुरु नानक साहब ने अपने बचपन की एजुकेशन जिहड़ी है वो हासिल की। ठीक है जी, ये गुरुद्वारा बाल लीला तो तकरीबन कोई 10 गज के फासले ते। ठीक है जी, और गुरुद्वारा जन्म स्थान तो अगर तुम देखो तो टोटली मेरा ख्याल उस दीवार तो 15 to 20 meters के फासले देते, यानी कि 3 gurdwara बिल्कुल आमने सामने ने। ठीक है जी, और बिल्कुल इतिहासिक बिल्डिंग है, तवारीखी बिल्डिंग है, वो ही बिल्डिंग है जी कि प्री पार्टीशन से जदों कह लो तुम कि जोड़ा साका आ रहा है उस हवाले ना कहोंगा कि जो वागजार कराए गए सी महंतों को गुरुद्वारे तो वो जी शेप सारी गई सी उस शेप के उस ही तरह जड़िया बिल्डिंगा ने वो मौजूद ने। तुम जी पिछे बिल्डिंग देख रहे हो ये गुरुद्वारा पहली पातशाही पट्टी साहिब की जी दर्शनी ड्योड़ी है ये वो है जी। भाई साहब वाहेगुरू जी का खालसा वाहेगुरू जी की फतेह सारे नु तुसी बहुत वधिया सुना रहे हैं। मैं चलना ना अंदर लगे चलना। अच्छा आओ तो फिर असि तुहानू दिखाने हैं जी गुरुद्वारा साहिब का पूरा जिहड़ा पोर्शन है फ्रंट का जिन्हें कि दर्शनी ड्योड़ी कह जांदा दर्शन करके आए हैं बाल लीला साहब जिहड़ा के गेट बिलकुल लागे है जिवें भाजी ने दस्या। हाँ जी येलो कलर की बिल्डिंग आ, ये सारी पुरानी बिल्डिंग है इत्थे पुरातन जिहड़ी गुरुद्वारा साहिब की सारी आले दुआले ते अंदर अपना जो जावांगे वाइट कलर की गुरुद्वारा साहिब की बिल्डिंग आ। असीं हुणे दर्शन करके आए हैं अंदरों, ये हुण जिहड़ा सिर्फ तुहाडे वास्ते ही आ ते इस करके सारिआं अगे बेनती यही आ जिहड़ी अगे कीती आ कि आप दर्शन करो ते दूजिआं नूं कराओ ते ओह यही आ कि तुसीं शेयर करो संगत दे नाल। चरण सिंह जिहड़े अपने पाकिस्तान आर्मी दे पहले मेजर ने उहनां दा घर है जी मेजर हरचरण सिंह। ठीक है जी, उत्थे गुरु ठंडा इक औंका सजिआ होइआ और गेट दे उत्ते उहनां दा नाम वी लिखिआ होइआ और पाकिस्तान आर्मी दा मारका वी बणिआ होइआ नाल दी नाल जी। हवेली नुमा किला नुमा वड्डे गेट होंदे सीगे ओह गेट आ ते आ मोटरसाइकिल आ रहा लंघ लैंदी है। आ वड्डा दरवाजा ड्योड़ी है पुरातन जी। सामने गुरुद्वारा साहिब है जी तन तन श्री गुरु नानक देव साहब जी महाराज जिथे पांडे कोल आए सीगे उन्होंने पिता मेहता कालू जी ने उन्होंने पढ़ने पाया। साढ़े कोल भाई जन्म सिंह जी है जिहड़े इत्थों दे वसनीक आ जिन्हां ने अगे आपां नूं इतिहास बड़े प्रेम नाल सुनाया बड़ी डिटेल च सुनाया। यह लिखिया जी गुरद्वारा श्री पट्टी साहिब श्री ननकाणा साहिब आपे पट्टी कलम आप लिखण हारा होआ। इस पवित्र स्थान ते श्री गुरु नानक देव जी ने जद ओ बचपन विच पंडित गोपाल दास पास विद्यार्थी सन पांडे नूं आत्मिक उपदेश दिता ते राग आसा विच पट्टी नामी बाणी दी रचना कीती जो श्री गुरु ग्रंथ साहिब विच दर्ज है। सस्सै सोए श्रिष्ट जन साजी सभना साहिब एक पया। ਇਹ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ ਆ ਸੰਖੇਪ ਦੇ ਵਿੱਚ। ਹੋਰ ਆਪਾਂ ਭਾਜੀ ਕੋਲੋਂ ਸੁਣਦੇ ਹਾਂ ਜੀ ਉਰਦੂ ਦੇ ਵਿੱਚ ਜਿਹੜਾ ਲਿਖਿਆ ਹੋਇਆ ਕਿ ਕੁਝ ਲੋਕ ਪੁੱਛਦੇ ਆ ਕਿ ਉਰਦੂ ਦੇ ਵਿੱਚ ਕੀ ਲਿਖਿਆ ਗੁਰਦੁਆਰਾ ਸ੍ਰੀ ਪੱਟੀ ਸਾਹਿਬ ਸ੍ਰੀ ਨਨਕਾਣਾ ਸਾਹਿਬ ਇਸ ਮੁਕੱਦਸ ਜਗ੍ਹਾ ਪਰ ਸ੍ਰੀ ਗੁਰੂ ਨਾਨਕ ਦੇਵ ਜੀ ਬਚਪਨ ਮੇਂ ਉਸਤਾਦ ਪੰਡਿਤ ਗੋਪਾਲ ਦਾਸ ਪਾਸ ਸ਼ਾਗਿਰਦ ਥੇ ਉਸਤਾਦ ਕੋ ਰੂਹਾਨੀ ਫਰਮਾਨ ਦੇ ਕਰ ਪੱਟੀ ਨਾਮੀ ਬਾਣੀ ਲਿਖ ਕਰ ਸੁਣਾਈ ਜੋ ਗੁਰੂ ਗ੍ਰੰਥ ਸਾਹਿਬ ਮੇਂ ਮੌਜੂਦ ਹੈ। ਵੋ ਬਾਣੀ ਯੇ ਹੈ ਖੁਦਾ ਏਕ ਹੈ ਜਿਸਨੇ ਦੁਨੀਆਂ ਤਖਲੀਕ ਕੀ ਹੈ ਔਰ ਵਹੀ ਸਬਕਾ ਮਾਲਿਕ ਹੈ। ਠੀਕ ਹੈ ਜੀ,
ਉਹ ਬਾਣੀ ਹੈ ਕਿ ਉਹ ਬਾਣੀ ਇਹ ਹੈ ਜੀ, ਰੱਬ ਇੱਕ ਹੈ ਜਿਹਨੇ ਸਾਰੀ ਦੁਨੀਆ ਬਣਾਈ ਹੈ, ਹੋਰ ਪੂਰੀ ਦੁਨੀਆ ਔਰ ਕਾਇਨਾਤ ਦਾ ਮਾਲਕ ਜਿਹੜਾ ਉਹ ਇੱਕ ਰੱਬ ਹੀ ਹੈ। ਇਹ ਮੇਨ ਦਰਵਾਜ਼ਾ ਜੀ, ਪਰ ਜਿਹੜੀ ਅੰਦਰ ਗੁਰਦੁਆਰਾ ਸਾਹਿਬ ਦੇ ਜਾਣ ਵਾਲੀ ਗੁਰਦੁਆਰੇ ਦੇ ਬਾਹਰ ਜਿਹੜੇ ਪੰਜ ਚੱਕੇ ਆ ਉਹਨਾਂ ਦੇ ਬਾਰੇ ਡਿਟੇਲ ਲਿਖੀ ਹੋਈ ਆ, ਨਾਲ ਦੀ ਨਾਲ ਹੀ ਜਿਹੜਾ ਉਹ ਦੱਸਿਆ ਹੋਇਆ ਕਿ ਕਿਸ ਤਰੀਕੇ ਨਾਲ ਤੁਸੀਂ ਗੁਰਦੁਆਰੇ 'ਚ ਦਾਖਲ ਹੋਣਾ, ਇੰਸਟਰਕਸ਼ਨ ਜਿਹੜੀਆਂ ਨੇ ਹਰ ਗੁਰਦੁਆਰੇ ਦੇ ਬਾਹਰ, ਤਾਂ ਕਿ ਅਗਰ ਕੋਈ ਐਸਾ ਭਾਈ ਮੁਸਲਿਮ ਜਿਹੜਾ ਆਉਂਦਾ ਜਿਹਨੂੰ ਗੁਰਦੁਆਰੇ ਦੀ ਰਹਿਤ ਮਰਿਆਦਾ ਦੇ ਮੁਤਲਕ ਨਹੀਂ ਪਤਾ, ਅਤੇ ਉਹਦੇ ਲਈ ਗਾਈਡਲਾਈਨ ਉਰਦੂ ਦੇ 'ਚ ਲਿਖੀ ਹੋਈ ਹੈ, ਜੇ ਅਗਰ ਕੋਈ ਗੁਰਮੁਖੀ ਪੜ੍ਹ ਸਕਦਾ ਉਹਦੇ ਲਈ ਗੁਰਮੁਖੀ 'ਚ ਲਿਖੀ ਹੋਈ ਹੈ, ਇਫ ਸਮ ਵਨ ਨੋ ਟੂ ਇੰਗਲਿਸ਼ ਦੈਨ ਦੇ ਗਾਈਡ ਡਾਊਨ ਦੇਅਰ ਇਨ ਇੰਸਟਰਕਸ਼ਨਸ ਇਨ ਇੰਗਲਿਸ਼। ਅਤੇ ਗੁਰੂ ਪਿਆਰਿਓ, ਇਹ ਗੁਰਦੁਆਰਾ ਸਾਹਿਬ ਹੈ ਜੀ, ਆਪ ਜੀ ਦਰਸ਼ਨ ਕਰੋ। ਅਸੀਂ ਹੁਣ ਭਾਈ ਸਾਹਿਬ ਨੂੰ ਲਾਈਨ 'ਤੇ ਲਿਆਉਣ ਲੱਗੇ ਹਾਂ ਕਿ ਭਾਈ ਸਾਹਿਬ ਤੁਹਾਨੂੰ ਇਤਿਹਾਸ ਦੱਸਣਗੇ, ਨਾਲ ਨਾਲ ਅਸੀਂ ਚੱਲਦੇ ਵੀ ਚੱਲਾਂਗੇ ਕਿ ਦਰਸ਼ਨ ਕਰਾਉਂਦੇ ਰਹੀਏ। ਗੁਰਦੁਆਰਾ ਸਾਹਿਬ ਦੇ ਪਿੱਛੇ ਇੱਕ ਹੋਰ ਬਿਲਡਿੰਗ ਹੈ ਜਿੱਥੇ ਇਸ ਵੇਲੇ ਸੁੱਖ ਆਸਣ ਸਥਾਨ ਹੈ, ਜਿੱਥੇ ਭਾਈ ਸਾਹਿਬ ਹੁਣਾਂ ਨੇ ਦੱਸਿਆ ਕਿ ਇੱਥੇ ਪੰਡਿਤ ਜੀ ਦਾ ਘਰ ਸੀਗਾ ਉਸ ਸਮੇਂ। ਬਾਕੀ ਉਹ ਡਿਟੇਲ 'ਚ ਹੁਣ ਤੁਹਾਨੂੰ ਸੁਣਾਉਣਗੇ ਇਤਿਹਾਸ। ਆ ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਿਆਂ ਦੇ ਵੱਡੇ ਭਾਗ ਨੇ ਕਿ ਆਪਾਂ ਗੁਰੂ ਨਾਨਕ ਸਾਹਿਬ ਜੀ ਦੇ ਉਸ ਪਾਵਨ ਸਥਾਨ ਦੇ ਦਰਸ਼ਨ ਕਰ ਰਹੇ ਹਾਂ ਜਿੱਥੇ ਪਾਂਧਾ ਗੋਪਾਲ ਜੀ ਪਾਸ ਜਦੋਂ ਮਹਿਤਾ ਕਲਿਆਣ ਦਾਸ ਜੀ ਨੇ ਆਪ ਜੀ ਨੂੰ ਪੜ੍ਹਨ ਲਈ ਭੇਜਿਆ, ਲੇਕਿਨ ਮਹਾਰਾਜ ਜੀ ਨੇ ਉਸ ਪਾਂਧਾ ਜੀ ਨੂੰ ਆਤਮਕ ਉਪਦੇਸ਼ ਦਿੱਤਾ, ਸੱਚ ਦਾ ਮਾਰਗ ਦੱਸਿਆ, ਅਤੇ ਇਸ ਜਗ੍ਹਾ 'ਤੇ ਮਹਾਰਾਜ ਜੀ ਨੇ ਪੱਟੀ ਬਾਣੀ ਨਾਮ ਦੀ ਬਾਣੀ ਜਿਹੜੀ ਹੈ ਉਚਾਰਨ ਕੀਤੀ। ਗੁਰਦੁਆਰਾ ਸਾਹਿਬ ਦੀ ਜੋ ਆਪ ਇਸ ਵੇਲੇ ਇਮਾਰਤ ਦੇਖ ਰਹੇ ਹੋ, ਇਹ ਸਾਰੀਆਂ ਇਮਾਰਤਾਂ ਵੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਵੇਲੇ ਤੋਂ ਹੀ ਇਮਾਰਤਾਂ ਦੀ ਸ਼ਕਲ ਬਦਲੀ ਗਈ, ਲੇਕਿਨ ਇਹ ਪਾਵਨ ਸਥਾਨ ਪੁਰਾਣੇ ਪੁਰਾਤਨ ਵਕਤਾਂ ਤੋਂ ਹੀ ਬਣੇ ਹੋਏ ਹਨ। ਬਾਬਾ ਗੁਰਮੁਖ ਸਿੰਘ ਜੀ ਨੇ ਇਸ ਗੁਰਦੁਆਰਾ ਸਾਹਿਬ ਦੀ ਵੀ ਚਾਰ ਦੀਵਾਰੀ ਦੀ ਜਿਹੜੀ ਹੈ ਉਹ ਸੇਵਾ ਵਿੱਚ ਆਪਣਾ ਹਿੱਸਾ ਪਾਇਆ। ਗੁਰਦੁਆਰਾ ਸਾਹਿਬ ਦੇ ਅੰਦਰ ਅੱਜ ਵੀ ਸਵੇਰੇ ਸ਼ਾਮ ਦੀਵਾਨ ਸਜਦੇ ਨੇ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅਪਾਰ ਬਖਸ਼ ਰਹਿਮਤ ਕਰਕੇ ਬੱਚਿਆਂ ਤੋਂ ਇਸ ਗੁਰਦੁਆਰਾ ਸਾਹਿਬ ਦੀ ਸੇਵਾ ਲੈ ਰਹੇ ਨੇ। ਸਵੇਰੇ ਆਸਾ ਕੀ ਵਾਰ ਦਾ ਕੀਰਤਨ, ਨਿਤਨੇਮ ਦੀ ਬਾਣੀਆਂ ਦਾ ਪਾਠ, ਇਸੇ ਤਰ੍ਹਾਂ ਸ਼ਾਮ ਨੂੰ ਸੋਦਰ ਆਰਤੀ ਅਤੇ ਕੀਰਤਨ ਹੁੰਦਾ ਹੈ, ਔਰ ਗੁਰਪੁਰਬ ਵੀ ਬੱਚਿਆਂ ਵੱਲੋਂ ਮਨਾਏ ਜਾਂਦੇ ਨੇ। ਬੱਚੇ ਇੱਥੇ ਕਵਿਤਾਵਾਂ ਔਰ ਕੀਰਤਨ ਦੀਆਂ ਕਲਾਸਾਂ ਵੀ ਲੱਗਦੀਆਂ ਨੇ। ਬੱਚੇ ਕੁਝ ਗੁਰਮੁਖੀ ਪੜ੍ਹਨ ਲਈ ਵੀ ਇਸ ਗੁਰਦੁਆਰਾ ਸਾਹਿਬ ਵਿੱਚ ਆਉਂਦੇ ਨੇ, ਅਤੇ ਉਸੇ ਤਰ੍ਹਾਂ ਹੀ ਅੱਜ ਵੀ ਇਸ ਗੁਰਦੁਆਰਾ ਸਾਹਿਬ ਦੀਆਂ ਜਿਹੜੀਆਂ ਨੇ ਬਹਾਰਾਂ ਉਸੇ ਤਰ੍ਹਾਂ ਹੀ ਹਨ ਜਿਵੇਂ ਮਹਾਰਾਜ ਜੀ ਦੇ ਵੇਲੇ ਸਨ, ਕਿਉਂਕਿ ਸਤਿਗੁਰ ਆਪ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ ਸਵੇਰੇ ਸ਼ਾਮ ਜਾਂ ਦਿਨ ਦੇ ਵੇਲੇ ਜਦੋਂ ਵੀ ਸੰਗਤਾਂ ਦਰਸ਼ਨ ਕਰਾਉਂਦੀਆਂ ਨੇ ਆਪ ਜੀ ਉਹਨਾਂ ਨੂੰ ਖੁੱਲ੍ਹੇ ਦਰਸ਼ਨ ਦਾਰੇ ਬਖਸ਼ੇ, ਨਿਹਾਲ ਨਿਹਾਲ ਕਰਦੇ ਨੇ। ਆ ਜਾਓ ਜੀ, ਅੱਗੇ ਚੱਲਦੇ ਚੱਲੀਏ, ਨਾਲ ਦਰਸ਼ਨ ਕਰੀਏ। ਆਓ ਭਾਈ ਸਾਹਿਬ ਜੀ, ਸਾਨੂੰ ਉਹਨਾਂ ਦਾ ਵੀ ਜ਼ਰੂਰ ਦੱਸੀ ਜਾਓ ਨਾਲ ਨਾਲ। ਪਿਆਰੀ ਬਿਲਡਿੰਗ ਹੈ, ਹਮੇਸ਼ਾ ਤੋਂ ਮੇਰਾ ਸ਼ੌਕ ਰਿਹਾ ਉਹਨੂੰ ਦੇਖਣ ਦਾ, ਔਰ ਜਦੋਂ ਵੀ ਆਇਆ ਵਾਂ ਤੇ ਉਹ ਬੰਦ ਹੀ ਮੈਨੂੰ ਮਿਲੀ ਹੈ ਅੱਗੇ ਜੀ। ਉਹ ਕਿਉਂਕਿ ਗੁਰਦੁਆਰਾ ਸਾਹਿਬ ਦੇ ਇਮਾਰਤ ਦੇ ਉੱਤੇ ਜਿਹੜਾ ਪਹਿਲਾਂ ਸੁਖਾਸਨ ਦਾ ਉੱਤੇ ਸੀਗਾ, ਕਿਉਂਕਿ ਜ਼ਿਆਦਾ ਪ੍ਰਕਾਸ਼ ਜਾਂ ਸੁਖਾਸਨ ਦੀ ਸੇਵਾ ਬੱਚੇ ਵਗੈਰਾ ਕਰਦੇ ਸਨ। ਦੇਖ ਲਓ ਜੀ, ਗੁਰੂ ਪਿਆਰੀ ਸੰਗਤ ਜੀ, ਓਰੀਜਨਲ ਬਿਲਡਿੰਗ ਦੇ ਨਾਲ ਹੀ ਕਾਰ ਸੇਵਾ ਜਾਰੀ ਹੈ। ਰੀਅਲ ਬਿਲਡਿੰਗਸ ਨੂੰ ਜਿਹੜਾ ਇੱਕ ਸ਼ੋਸ਼ਾ ਛੱਡਿਆ ਜਾ ਰਿਹਾ ਪਾਕਿਸਤਾਨ ਦੇ ਅੰਦਰ, ਅਤੇ ਵਾਰ ਛੱਡਿਆ ਜਾਂਦਾ ਕਿ ਵੀ ਤੁਸੀਂ ਗੁਰਦੁਆਰਾ ਸਾਹਿਬ ਦੇ ਇਹ ਪਿੱਛੇ ਕਮਰੇ ਪੁਰਾਣੇ ਪੁਰਾਤਨ ਬਣੇ ਹੋਏ ਕਮਰੇ ਨੇ, ਜਿਹਨਾਂ ਵਿੱਚ ਜਦੋਂ ਨਵੰਬਰ ਵਿੱਚ ਸੰਗਤਾਂ ਆਉਂਦੀਆਂ ਨੇ, ਇੱਥੇ ਕੁਝ ਸੰਗਤਾਂ ਜਿਹੜੇ ਪਿਸ਼ਾਵਰ ਦੇ ਇਲਾਕੇ ਤੋਂ ਆਉਂਦੀਆਂ ਨੇ ਠਹਿਰਦੀਆਂ ਵੀ ਨੇ। ਗੁਰੂ ਗ੍ਰੰਥ ਸਾਹਿਬ ਜੀ ਦੇ ਸੁਖਾਸਨ ਸਥਾਨ ਦਾ ਉੱਪਰ ਪ੍ਰਕਾਸ਼ ਸਥਾਨ ਸੀ, ਹੁਣ ਦੁਬਾਰਾ ਉਹਨੂੰ ਜਿਹੜਾ ਹੈ ਪੌੜੀਆਂ ਲਗਾ ਕੇ, ਦੁਬਾਰਾ ਪੌੜੀਆਂ 'ਤੇ ਸੰਗਮਰਮਰ ਲਾ ਕੇ ਜਿਹੜੀਆਂ ਤਿਆਰੀਆਂ ਸ਼ੁਰੂ ਕੀਤੀਆਂ ਗਈਆਂ ਨੇ, ਕਿਉਂਕਿ ਆਪ ਸਭ ਨੂੰ ਪਤਾ ਹੈ ਕਿ ਇਸ ਵਾਰ ਅਸੀਂ 550 ਸਾਲਾਂ ਗੁਰੂ ਨਾਨਕ ਸਾਹਿਬ ਜੀ ਦਾ ਆਗਮਨ ਦਿਹਾੜਾ ਜਿਹੜਾ ਹੈ ਉਹ 12 ਨਵੰਬਰ ਨੂੰ ਮਨਾ ਰਹੇ ਹਾਂ। ਇਸ ਦੇ ਨਾਲ ਹੀ ਇਹ ਪਿੱਛੇ ਆਪ ਜੀ ਜਿਸ ਇਮਾਰਤ ਦੇ ਦਰਸ਼ਨ ਕਰ ਰਹੇ ਹੋ, ਇਸ ਜਗ੍ਹਾ ਦੇ ਉੱਤੇ ਪਾਂਧਾ ਜੀ ਦਾ ਘਰ ਹੋਇਆ ਕਰਦਾ ਸੀ, ਬਾਅਦ ਵਿੱਚ ਇਹ ਇਮਾਰਤ ਜਿਹੜੀ ਹੈ ਉਹ ਸਾਰੀ ਕੀਤੀ ਗਈ। ਸੰਗਤਾਂ ਨੇ ਫਿਰ ਇਸ ਜਗ੍ਹਾ ਨੂੰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਸੁਖਾਸਨ ਲਈ ਜਿਹੜਾ ਉਹਨਾਂ ਦਾ ਸਥਾਨ ਬਣਾ ਦਿੱਤਾ ਗਿਆ ਹੈ, ਅਤੇ ਇੱਥੇ ਵੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਸਰੂਪ ਸੁਭਾਵਾਨ ਹੁੰਦੇ ਨੇ। ਸੰਗਤਾਂ ਜਦੋਂ ਆਉਂਦੀਆਂ ਨੇ ਅਤੇ ਇਸ ਇਮਾਰਤ ਦੇ ਵੀ ਦਰਸ਼ਨ ਕਰਦੀਆਂ ਨੇ ਵੀ ਪੁਰਾਤਨ ਇਮਾਰਤ ਹੈ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਸਿੱਖ ਫੈਮਿਲੀ ਜਿਹੜੀਆਂ ਨੇ ਉਹ ਵੀ ਰਹਿ ਰਹੀਆਂ ਨੇ। ਗ੍ਰੰਥੀ ਸਿੰਘ ਜਿਹੜਾ ਕਿ ਗੁਰਦੁਆਰਾ ਸਾਹਿਬ ਸੇਵਾ ਕਰਦੇ ਨੇ, ਬਾਬਾ ਈਸ਼ਰ ਸਿੰਘ ਜੀ
ਜਿਨ੍ਹਾਂ ਦੀ ਉਮਰ ਹੁਣ ਕਾਫੀ ਵਡੇਰੀ 100 ਸਾਲ ਤੋਂ ਵੀ ਉੱਤੇ ਹੋ ਚੁੱਕੀ ਹੈ, ਜਿਨ੍ਹਾਂ ਨੇ ਕਾਫੀ ਸਾਲ ਜਿਹੜੀ ਹੈ ਗੁਰੂ ਸਾਹਿਬ ਦੀ ਸੇਵਾ ਕੀਤੀ, ਉਹਨਾਂ ਦਾ ਪਰਿਵਾਰ ਵੀ ਇੱਥੇ ਹੀ ਰਹਿ ਰਿਹਾ। ਬਾਬਾ ਜੀ ਇਸ ਵੇਲੇ ਆਰਾਮ ਕਰ ਰਹੇ ਨੇ, ਨਹੀਂ ਤਾਂ ਉਹਨਾਂ ਦੇ ਵੀ ਦਰਸ਼ਨ ਆਪ ਜੀ ਨੂੰ ਕਰਵਾਉਣੇ ਸਨ, ਕਿਉਂਕਿ ਇਹ ਪੂਰਵਲੇ ਸੰਸਕਾਰ ਨੇ ਕਿ ਮਹਾਰਾਜ ਜੀ ਨੇ ਫਿਰ ਉਹਨਾਂ ਜੀਵਾਂ ਆਤਮਾਵਾਂ ਨੂੰ ਆਪਣੇ ਸਥਾਨਾਂ ਦੀ ਸੇਵਾ ਸੰਭਾਲ ਲਈ ਜਿਹੜਾ ਹੈ ਉਹ ਰੱਖਿਆ ਹੋਇਆ ਹੈ। ਸਾਡੇ ਮੁਸਲਿਮ ਭਰਾ ਜਿਹੜੇ ਕਿ ਸੇਵਾ ਕਰ ਰਹੇ, ਇਹਨਾਂ ਦਾ ਵੀ ਨਾਮ ਦੱਸਦੇ ਚਲੋ ਜ਼ਰਾ ਪਲੀਜ਼। ਇਹ ਗੁਰਦੁਆਰਾ ਸਾਹਿਬ ਪੱਟੀ ਸਾਹਿਬ ਜਿਹੜੇ ਨੇ ਮਹਿਕਮਾ ਕਾਬ ਵੱਲੋਂ ਹਰ ਗੁਰਦੁਆਰਾ ਸਾਹਿਬ ਦੇ ਵਿੱਚ ਇੱਥੇ ਗੁਰਦੁਆਰੇ ਦੀ ਸੇਵਾ ਸੰਭਾਲ ਲਈ ਕੇਅਰਟੇਕਰ ਸਿਕਿਉਰਿਟੀ ਗਾਰਡਸ ਰੱਖੇ ਹੋਏ ਨੇ, ਜਿਹੜੇ ਕਿ ਆਉਣ ਵਾਲੀਆਂ ਸੰਗਤਾਂ ਨੂੰ ਜੀਆਂ ਵੀ ਕਹਿੰਦੇ ਨੇ, ਔਰ ਜੇ ਕਿਸੇ ਨੂੰ ਕਿਸੇ ਚੀਜ਼ ਦੀ ਸਮਝ ਨਹੀਂ ਆ ਰਹੀ ਜ਼ਰੂਰਤ ਹੋਵੇ ਤਾਂ ਉਹਦੇ ਲਈ ਵੀ ਉਹਨਾਂ ਨੂੰ ਗਾਈਡ ਕਰਦੇ ਨੇ। ਆਪ ਹੀ ਦੱਸਣਗੇ ਜੀ ਆਪਣਾ, ਤੁਸੀਂ ਆਪਣਾ ਥੋੜ੍ਹਾ ਨਾਮ ਵਗੈਰਾ ਦੱਸੋ। ਨਾਮ ਪਲੀਜ਼ ਆਪਣਾ ਜ਼ਰਾ ਦੱਸਣਾ ਤੁਸੀਂ ਜੀ। ਮੇਰਾ ਨਾਮ ਸੈਯਦ ਆਉਣ ਅਬਾਸ ਹੈ, ਮੈਂ ਇੱਥੇ ਸਿਕਿਉਰਿਟੀ ਵੀ ਦੇ ਯਾਨੀ ਫਰਾਇਜ਼ ਸਰ ਅੰਜਾਮ ਦੇ ਰਿਹਾ ਔਰ CCTV ਓਪਰੇਟਰ ਵੀ ਹੈ ਜੀ, ਅਤੇ ਫਿਰ ਗੁਰਦੁਆਰੇ ਦੀ ਸੇਵਾ ਵੀ ਕਰ ਰਹੇ ਹਾਂ। ਕਿੰਨਾ ਚਿਰ ਹੋ ਗਿਆ ਸਾਰੀਆਂ ਸੇਵਾ ਬਾਬਾ ਜੀ ਲੈ ਰਹੇ ਨੇ, ਲੇਕਿਨ ਮੈਂ ਸੁਣ ਕੇ ਹੈਰਾਨ ਹੋਇਆ, CCTV ਵੀ, ਸਿਕਿਉਰਿਟੀ ਵੀ, ਔਰ ਆਉਣ ਵਾਲੇ ਲੋਕਾਂ ਨੂੰ ਗਾਈਡਲਾਈਨ ਵੀ ਕਰਨਾ, ਬੰਦਾ ਇੱਕ ਤੇ ਡਿਊਟੀਆਂ ਕਿੰਨੀਆਂ ਅਨਲਿਮਿਟਿਡ। ਦੇਖੋ ਜੀ ਇਹ ਉਹਨਾਂ ਲੋਕਾਂ ਲਈ ਜਦੋਂ ਜੌਬ ਕਰਦੇ ਹੋਈਏ, ਵਕਫ ਬੋਰਡ ਦੇ ਲੋਕ ਜਿਹੜੇ ਆ ਉਹ ਵਾਧੂ ਨੇ, ਇੱਧਰ ਉੱਧਰ ਫਿਰਦੇ ਨੇ, ਉਹਨਾਂ ਲੋਕਾਂ ਨੂੰ ਦੱਸੋ ਕਿ ਇੱਕ ਇੱਕ ਬੰਦਾ ਕਿੰਨੀਆਂ ਡਿਊਟੀਆਂ ਕਰ ਰਿਹਾ। ਉਹ ਚ ਮੈਂ ਭਾਜੀ ਇਹ ਐਡ ਕਰਨਾ ਚਾਹਾਂ ਕਿ ਜਦੋਂ ਆਪਾਂ ਜੌਬ ਕਰਦੇ ਹੋਈਏ ਉਦੋਂ ਫਿਰ ਉਹ ਕਰੀਦੀ ਜਿਹੜੀ ਜੌਬ ਹੋਵੇ, ਜਦੋਂ ਸੇਵਾ ਤੇ ਆ ਜਾਈਏ ਫਿਰ ਤੇ ਸਾਰੀਆਂ ਕਰਨੀਆਂ ਹੁੰਦੀਆਂ, ਇਹ ਸੇਵਾਵਾਂ 'ਚ ਹੋ ਗਿਆ ਨਾ ਜੀ ਜੀ। ਕਿੰਨਾ ਚਿਰ ਹੋ ਗਿਆ ਭਾਜੀ ਤੁਹਾਨੂੰ ਇੱਥੇ? ਸਾਨੂੰ ਕਰੀਬਨ ਇੱਥੇ ਹੋ ਗਏ ਨੇ 8-9 ਸਾਲ ਹੋ ਗਏ ਨੇ। ਹੋ ਜੀ ਬਹੁਤ ਵਧੀਆ ਜੀ, ਵਧੀਆ ਲੱਗਾ ਤੁਹਾਨੂੰ ਮਿਲ ਕੇ, ਬਹੁਤ ਸ਼ੁਕਰੀਆ। ਮੈਂ ਤੁਹਾਡੇ ਤੁਸੀਂ ਇਹ ਕਿ ਇਹਦੇ ਵਿੱਚ ਤੁਸੀਂ ਰਹਿੰਦੇ ਹੋਏ ਬਹੁਤ ਜ਼ਿਆਦਾ ਸਾਰੀਆਂ ਐਸੀਆਂ ਚੀਜ਼ਾਂ ਵੀ ਨੋਟ ਕਰਦੇ ਹੋ ਜਿਹੜੀਆਂ ਦੁਨੀਆਂ 'ਚ ਚਾਬੀਆਂ ਹੁੰਦੀਆਂ ਨੇ, ਉਹਨਾਂ ਦਾ ਵੀ ਨਾਮ ਨਾਲ ਲੈਣ, ਬਹੁਤ ਸ਼ੁਕਰੀਆ ਤੁਹਾਡਾ। ਬਹੁਤ ਬਹੁਤ ਧੰਨਵਾਦ ਹੈ ਜੀ ਸਾਰੇ ਵੀਰਾਂ ਦਾ। ਜਿਹੜੇ ਰੈਜ਼ੀਡੈਂਸ ਅਪਾਰਟਮੈਂਟਸ ਨੇ ਜਾਂ ਯਾਤਰੀ ਨਿਵਾਸ ਸਨ ਉਸ ਵੇਲੇ ਦੇ, ਠੀਕ ਹੈ ਜੀ, ਗਿਆਨੀ ਸਾਹਿਬ ਦੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ, ਗੁਰਦੁਆਰਾ ਪੱਟੀ ਸਾਹਿਬ ਵਿੱਚ ਜਿੱਥੇ ਬੱਚਿਆਂ ਦੀਆਂ ਗੁਰਬਾਣੀ ਦੀਆਂ ਕਲਾਸਾਂ ਵੀ ਲੱਗਦੀਆਂ ਨੇ, ਇਹਦੇ ਨਾਲ ਨਾਲ ਇੱਥੇ ਬੱਚਿਆਂ ਲਈ ਇੱਕ ਸਿਲਾਈ ਸਕੂਲ ਵੀ ਖੋਲ੍ਹਿਆ ਗਿਆ ਸੀਗਾ, ਸਿਲਾਈ ਕੇਂਦਰ ਵੀ ਹੈ। ਹਾਂਜੀ ਜੀ, ਜਿੱਥੇ ਕਿ ਬੱਚੀਆਂ ਸਿੱਖਣ ਆਉਂਦੀਆਂ ਸਨ, ਬਹੁਤ ਸਾਰੀਆਂ ਬੱਚੀਆਂ ਜਿਹੜੀਆਂ ਨੇ ਉਹ ਸਿੱਖ ਕੇ ਚਲੀ ਗਈਆਂ ਨੇ, ਲੇਕਿਨ ਫਿਰ ਵੀ ਇੱਥੇ ਜਿਹੜਾ ਹੈ ਸਿਲਾਈ ਦਾ ਵੀ ਸਕੂਲ ਜਿਹੜਾ ਇੱਕ ਚੱਲਦਾ। ਹਾਂਜੀ, ਸਾਡੀ ਭੈਣ ਜਿਹੜੀ ਹੈ ਸਿਲਾਈ ਕਰ ਰਹੀ ਹੈ ਬਕਾਇਦਾ ਤੌਰ ਤੇ। ਹਾਂਜੀ, ਸਾਡੀ ਇੱਕ ਭੈਣ ਜਿਹੜੀ ਹੈ ਉਹ ਸਿਲਾਈ ਕਰ ਵੀ ਰਹੀ ਹੈ ਬਕਾਇਦਾ, ਇੱਥੇ ਸਿੱਖ ਵੀ ਰਹੀ ਹੈ। ਬੱਚਿਆਂ ਦੇ ਕੱਪੜੇ ਬਣਾਉਣੇ, ਲੇਡੀ ਸੂਟ ਹੋ ਗਿਆ, ਪਟਾਲੀ ਸ਼ਾਹੀ ਸਲਸਾ ਦੀਆਂ ਸਲਵਾਰਾਂ ਹੋ ਗਈਆਂ, ਚੋਲੇ ਹੋ ਗਏ, ਕਛਹਿਰੇ ਹੋ ਗਏ, ਰੁਮਾਲਾ ਸਾਹਿਬ ਹੋ ਗਏ, ਇਹ ਸਾਰੀਆਂ ਚੀਜ਼ਾਂ ਬਣਾਉਣ ਦੀ ਟ੍ਰੇਨਿੰਗ ਸਰਵਿਸ ਕਰਕੇ ਦਿੱਤੀ ਜਾ ਰਹੀ ਹੈ ਕਿ ਜਿਨ੍ਹਾਂ ਦੇ ਘਰ ਵਿੱਚ ਆਪਣਾ ਗੁਜ਼ਾਰਾ ਜ਼ਿਆਦਾ ਵੱਡੇ ਪੱਧਰ 'ਤੇ ਨਹੀਂ ਹੈ, ਅਤੇ ਉਹ ਕਮ ਸੇ ਕਮ ਉਹ ਧੀਆਂ ਜਦੋਂ ਵਿਆਹ ਕੇ ਜਾਂਦੀਆਂ ਨੇ ਆਪਣੇ ਆਪਣੇ ਸਹੁਰਿਆਂ ਦੇ ਘਰਾਂ ਵਿੱਚ, ਅਤੇ ਉਹ ਆਪਣੇ ਛੋਟੇ ਛੋਟੇ ਕੰਮਾਂ ਨੂੰ ਆਪ ਕਰ ਸਕਣ। ਅਤੇ ਤੁਸੀਂ ਦੇਖਦੇ ਹੋ ਬਹੁਤ ਸਾਰੇ ਉਹਨਾਂ ਹੀ ਬੱਚਿਆਂ ਵੱਲੋਂ ਬਣਾਏ ਗਏ ਡਿਜ਼ਾਈਨਸ ਵਗੈਰਾ ਵੀ ਨੇ ਜਿਹੜੇ ਕਿ ਵਾਲਸ ਦੇ ਉੱਤੇ ਲਗਾਏ ਗਏ ਨੇ। ਬਹੁਤ ਬਹੁਤ ਵਧੀਆ ਜੀ, ਬਹੁਤ ਧੰਨਵਾਦ ਆ ਭਾਈ ਸਾਹਿਬ, ਇਹ ਵੀ ਸਾਰਾ ਕੁਝ ਨਾਲ ਸ਼ੇਅਰ ਕਰਨ ਦਾ। ਤੁਸੀਂ ਹੁਣ ਇਸ ਸਾਈਡ ਤੋਂ ਵੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਓ, ਅਤੇ ਮੈਨੂੰ ਲੱਗਦਾ ਕਿ ਹੁਣ ਆਪਣਾ ਜਿੰਨੀ ਕੁ ਅਸੀਂ ਜਾਣਕਾਰੀ ਦੇ ਸਕਦੇ ਸੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਸ਼ਾਹਿਦ ਸ਼ਬੀਰ ਵੀਰ ਜੀ, ਤੁਸੀਂ ਕੁਛ ਕਹਿਣਾ ਚਾਹੋਗੇ ਸੰਗਤ ਨੂੰ? ਜੀ ਬਿਲਕੁਲ, ਮੈਂ ਹੀ ਕਹਾਂਗਾ। ਗੁਰਪਿਆਰੀ ਸੰਗਤ ਜੀ, 550 ਸਾਲਾ ਗੁਰੂਪੁਰਬ ਦੀ ਆਮਦ ਹੈ। ਮੈਂ ਕਹਾਂਗਾ ਕਿ ਪਾਕਿਸਤਾਨ ਵੱਲੋਂ, ਪਾਕਿਸਤਾਨ ਦੇ ਟਰੱਸਟ ਬੋਰਡ ਵੱਲੋਂ, ਪਾਕਿਸਤਾਨ ਦੀ ਗੁਰੂ ਸਿੱਖ ਸੰਗਤ ਵੱਲੋਂ, ਤੁਹਾਡੇ ਮੁਸਲਿਮ ਭੈਣਾਂ ਭਰਾਵਾਂ ਵੱਲੋਂ ਤੁਹਾਨੂੰ ਅਸੀਂ ਨਿੱਘਾ ਜੀਆਂ ਨੂੰ ਤੁਹਾਨੂੰ ਸਵਾਗਤ ਕਰਦੇ ਹਾਂ। ਤੁਸੀਂ ਜਿਸ ਵੀ ਮੁਲਕ ਦੀ, ਜਿਸ ਵੀ ਧਰਤੀ 'ਤੇ ਬੈਠੇ ਹੋਏ ਹੋ, ਤੁਹਾਨੂੰ ਕੋਈ ਵੀ ਗਾਈਡਲਾਈਨ ਚਾਹੀਦੀ ਹੈ, ਪਲੀਜ਼ ਤੁਸੀਂ ਮੈਨੂੰ ਕਿਸੇ ਵੇਲੇ ਵੀ ਲਿਖ ਸਕਦੇ ਹੋ। ਤੁਹਾਨੂੰ ਕੋਈ ਖਾਸ ਕਰਕੇ ਜਿਹੜੇ ਮੇਰੇ ਭੈਣ ਭਰਾ ਜਿਹੜੇ NRI ਨੇ ਉਹ ਬਹੁਤ ਜ਼ਿਆਦਾ ਡਰਦੇ ਨੇ, ਮੈਂ ਕਹਿੰਦਾ ਵਾਂ। ਆਹ ਦੇਖ ਲਓ, ਨਿਸ਼ਾਨ ਸਿੰਘ ਵੀਰ ਜੀ ਸਾਡੇ ਕੋਲ ਆਏ ਹੋਏ ਨੇ, ਅਸੀਂ ਖੁੱਲ੍ਹੇ ਦਰਸ਼ਨ ਦੀਦਾਰੇ ਕਰ ਰਹੇ ਨੇ ਕਿ ਐਵਰੀ ਸਿੰਗਲ ਸਿੱਖ ਇਜ਼ ਅ ਵੈਰੀ ਸਪੈਸ਼ਲ ਇਨ ਆਲ ਓਵਰ ਦਾ ਪਾਕਿਸਤਾਨ। ਆਹ ਵੀਰ ਜੀ, ਤੁਸੀਂ ਇੱਕ ਦੋ ਮਿੰਟ ਜਿਹੜੀ ਲੋਕਾਂ ਦੇ ਮਨ 'ਚ ਇੱਕ ਸ਼ੰਕਾ ਹੈ ਕਿ ਵੀ ਅਸੀਂ ਇੱਥੇ ਆਵਾਂਗੇ, ਸਾਨੂੰ ਇੱਦਾਂ ਹੋਏਗਾ,
ਤੁਸੀਂ ਮੈਨੂੰ ਦੱਸੋ ਕਿ ਤੁਹਾਨੂੰ ਇੱਦਾਂ ਦੀ ਹਲੇ ਤੱਕ ਕੋਈ ਮੁੱਢ ਭੇੜ ਵਾਲੀ ਗੱਲ ਜਾਂ ਕੋਈ ਇੱਦਾਂ ਦੀ ਕੋਈ ਗੱਲ ਸਾਹਮਣੇ ਆਈ ਹੈ ਜਿਹੜੀ ਕਿ ਜਿਹਦੀ ਵਜ੍ਹਾ ਨਾਲ ਤੁਸੀਂ ਰਿਕਮੈਂਡ ਨਹੀਂ ਕਰੋਗੇ ਕਿਸੇ ਨੂੰ ਕਿ ਵੀ ਇੱਦਾਂ ਗੁਰਧਾਮਾਂ ਦੇ ਖੁੱਲ੍ਹੇ ਦਰਸ਼ਨ ਅਤੇ ਦੀਦਾਰੇ ਆ ਕੇ ਕਰੋ ਜੀ? ਨਹੀਂ ਜੀ, ਬਿਲਕੁਲ ਮੈਂ ਤੁਹਾਡੇ ਨਾਲ ਭਾਅ ਜੀ ਸਹਿਮਤ ਹਾਂ। ਜਿੱਦਣ ਦੇ ਆਏ ਹਾਂ ਸਾਨੂੰ ਹੱਥਾਂ 'ਤੇ ਚੁੱਕ ਕੇ ਰੱਖਿਆ ਹੋਇਆ ਸੰਗਤ ਨੇ ਵੀ, ਜਾਂ ਉੱਦਾਂ ਵੀ ਅਸੀਂ ਬਾਹਰ ਕਮਿਊਨਿਟੀ 'ਚ ਜਾਂਦੇ ਹਾਂ, ਜਿਹੜਾ ਕਿ ਬਹੁਤ ਚੰਗਾ ਲੱਗਾ ਵਾ। ਔਰ ਚੰਗੀ ਗੱਲ ਆ ਕਿ ਜਿਹੜੀ ਇਹ ਸਾਂਝੀਵਾਲਤਾ ਵਧਣੀ ਹੀ ਚਾਹੀਦੀ ਹੈ, ਅਤੇ ਜੇ ਆਵਾਂਗੇ ਤਾਂ ਫਿਰ ਹੀ ਵਧੇਗੀ, ਅਤੇ ਜਿੰਨਾ ਜਿੰਨਾ ਜ਼ਿਆਦਾ ਆਵਾਂਗੇ ਕੁਦਰਤੀ ਉਹਦੇ ਨਾਲ ਫਿਰ ਸਹੂਲਤਾਂ ਵੀ ਵਧਣਗੀਆਂ। ਹਰ ਚੀਜ਼ ਨੂੰ ਸਮਾਂ ਤਾਂ ਲੱਗਦਾ ਹੈ, ਤਿਆਰੀਆਂ ਚੱਲ ਰਹੀਆਂ। ਗੁਰੂ ਨਾਨਕ ਦੇਵ ਸਿੰਘ ਮਹਾਰਾਜ ਦੇ 550 ਸਾਲਾਂ ਦਾ ਜਿਹੜਾ ਪ੍ਰੋਗਰਾਮ ਆ ਉਹਦੇ ਲਈ ਆਲਰੇਡੀ ਤਿਆਰੀਆਂ ਸਾਰੇ ਸਥਾਨਾਂ 'ਤੇ ਸ਼ੁਰੂ ਹੋ ਚੁੱਕੀਆਂ ਵਾ। ਸੰਗਤ ਦੀ ਆਮਦ ਨੂੰ ਧਿਆਨ ਰੱਖਦੇ ਹੋਏ ਪ੍ਰਬੰਧ ਕੀਤੇ ਜਾ ਰਹੇ ਆ, ਅਤੇ ਜਿਹੜੇ ਕਿ ਬਹੁਤ ਵਧੀਆ ਵਾ, ਚੰਗੀ ਗੱਲ ਆ। ਅੱਜ ਸਮਾਂ ਸਾਡੇ ਕੋਲ ਹੈ ਅਜੇ, ਔਰ ਸਮਾਂ ਸੰਗਤ ਕੋਲ ਵੀ ਹੈ, ਤੁਹਾਡੇ ਕੋਲ ਵੀ ਅਜੇ। ਤੁਸੀਂ ਵੀ ਆਪੋ ਆਪਣੀਆਂ ਤਿਆਰੀਆਂ ਖਿੱਚੋ ਭਾਈ, ਸਾਰੇ ਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਆਓ। ਜਿਹੜੇ ਉਦੋਂ ਆ ਸਕਦੇ ਉਦੋਂ ਆਓ, ਜਿਹੜੇ ਅੱਗੋਂ ਪਿੱਛੋਂ ਆ ਸਕਦੇ ਆ ਉਹ ਉਦੋਂ ਵੀ ਆਣ ਕੇ ਆਪਣੇ ਦਰਸ਼ਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਜੀ, ਗੁਰੂ ਪਿਆਰੀ ਸੰਗਤ ਜੀ, ਇੱਥੇ ਮੈਂ ਥੋੜ੍ਹਾ ਜਿੰਨਾ ਭਾਅ ਜੀ ਦੀ ਗੱਲ ਨੂੰ ਥੋੜ੍ਹਾ ਜਿਹਾ ਵੱਡਾ ਕਰਾਂਗਾ ਇੱਥੇ ਇਸ ਤਰੀਕੇ ਨਾਲ ਕਿ ਗੁਰੂ ਪਿਆਰੀ ਸੰਗਤ ਜੀ, ਕਿਉਂਕਿ ਇਹ ਬਹੁਤ ਵੱਡਾ ਜਸ਼ਨ ਹੈ 550 ਸਾਲਾਂ, ਅਤੇ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਕਿ ਜਿੱਦਾਂ ਹੁਣ ਤੁਸੀਂ ਕੱਲ੍ਹ ਨੂੰ ਨਹੀਂ ਦੇਖਣਾ ਕਿ ਤੁਸੀਂ ਉਸੇ ਦਿਨ ਹੀ ਇੱਥੇ ਆਮਦ ਕਰੋ ਆਪਣੀ। ਇਹ ਪੂਰਾ ਸਾਲ ਹੀ ਤੁਹਾਡੇ ਵਾਸਤੇ ਭਾਗਸ਼ਾਲੀ ਹੈ, ਤੁਸੀਂ ਇਸ ਸਾਲ ਦੇ ਵਿੱਚ ਕਿਸੇ ਟਾਈਮ ਵੀ ਆ ਜਾਓ, ਠੀਕ ਹੈ ਜੀ? ਕਿਉਂਕਿ ਰਸ਼ ਤੋਂ ਬਚਣ ਲਈ, ਕਿਉਂਕਿ ਅੱਗੇ ਇੰਨਾ ਕੁ ਰਸ਼ ਹੋਣਾ ਕਿ ਫਿਰ ਪੈਰ ਨਨਕਾਣਾ ਸਾਹਿਬ ਦੇ 'ਚ, ਮੈਂ ਪਿਛਲੇ ਗੁਰਪੁਰਬ 'ਤੇ ਹੋ ਕੇ ਗਿਆ, ਪੈਰ ਰੱਖਣ ਨੂੰ ਥਾਂ ਨਹੀਂ ਹੁੰਦੀ, ਠੀਕ ਹੈ ਜੀ? ਫਿਰ ਸੰਗਤਾਂ ਗਿਲਾ ਵੀ ਕਰਦੀਆਂ ਨੇ ਕਿ ਵੀ ਸੇਵਾ ਸੰਭਾਲ ਜਿਹੜੀ ਹੈ ਹਰ ਬੰਦੇ ਦੀ ਅਲੱਗ ਅਲੱਗ ਨਹੀਂ ਹੋ ਰਹੀ, ਲਿਹਾਜ਼ਾ ਤੁਸੀਂ ਕੋਸ਼ਿਸ਼ ਕਰੋ ਕਿ ਅੱਜ ਦੀ ਅੱਜ ਹੀ ਆਪਣਾ ਪ੍ਰੋਗਰਾਮ ਬਣਾਓ, ਔਰ ਅੱਜ ਦੀ ਅੱਜ ਹੀ ਆਪਣਾ ਮਨ ਬਣਾ ਲਵੋ, ਔਰ ਵੀਜ਼ਾ ਅਪਲਾਈ ਕਰੋ ਔਰ ਆ ਜਾਓ। ਕਿਉਂਕਿ ਜਿੱਥਾਂ ਕਿ ਤੁਸੀਂ ਇੱਥੇ ਆਓਗੇ, ਜਿਸ ਵੇਲੇ ਆਓਗੇ ਆਨੰਦ ਮਾਣੋਗੇ, ਜਦੋਂ ਇੱਥੇ ਰਸ਼ ਹੋਏਗਾ ਫਿਰ ਤਾਂ ਮੈਂ ਕਹਿੰਦਾ ਵਾਂ ਕਿ ਮੈਂ ਜਦੋਂ ਖੁਦ ਰਿਕਾਰਡਿੰਗ 'ਤੇ ਆਉਂਦਾ ਵਾਂ ਤਾਂ ਉਸ ਵੇਲੇ ਬੜੀ ਪਰੇਸ਼ਾਨੀ ਹੁੰਦੀ ਹੈ, ਅਤੇ ਲਿਹਾਜ਼ਾ ਪਲੀਜ਼ ਰਸ਼ ਤੋਂ ਬਚਣ ਵਾਸਤੇ ਤੁਸੀਂ ਗੁਰਪੁਰਬ ਤੋਂ ਪਹਿਲੇ ਔਰ ਗੁਰਪੁਰਬ ਤੋਂ ਬਾਅਦ ਕਿਸੇ ਟਾਈਮ ਵੀ ਆ ਸਕਦੇ ਹੋ ਜੀ। ਉਹਦੇ ਵਾਸਤੇ ਜ਼ਰੂਰੀ ਨਹੀਂ ਹੈ ਕਿ ਇੰਤਜ਼ਾਰ ਕਰੋ ਉਸੇ ਦਿਨ ਦਾ ਜੀ। ਰੱਬ ਰਾਖਾ ਜੀ।